ਮੈਂ ਪਾਣੀ ਮੁਫ਼ਤ ਦੇ ਤਾ ਪੰਜਾਬ ਤਾਂ ਸਦਾ ਹੀ ਭਲਿਆ ਪਾਣੀ ਮੁਫ਼ਤ ਸੀ। ਜਾਂ ਕਹਿਣਾ ਕਿ ਮੈਂ ਨਵੇਂ ਸਕੂਲ ਦੇ ਦਿੱਤੇ, ਮੇਰੇ 5,500 ਸਕੂਲ ਮੈਂ ਸਮਾਰਟ ਸਕੂਲ ਬਣਾਏ ਨੇ ਪੰਜਾਬ 'ਚ, ਮਹਿਲਾ ਕਲੀਨਿਕ ਬਣ ਗਏ, ਮੇਰੇ ਵੈਲਨੈਸ ਸੈਂਟਰ ਤਕਰੀਬਨ ਜਿੰਨੇ ਅਸੀਂ ਬਣਾਉਣਾ ਚਾਹੁੰਦੇ ਸੀ 70% ਕੰਪਲੀਟ ਹੋ ਗਏ, ਬਾਕੀ ਅਸੀਂ ਅਗਲੇ ਸਾਲ ਤੱਕ ਕੰਪਲੀਟ ਕਰ ਦੇਣਾ। ਆਹ ਛੋਟੀ ਜਿਹੀ ਸੋਚ ਵਾਲੇ ਲੋਕ ਸਿਰਫ ਪਾਣੀ ਦੇਤਾ ਜਾਂ ਬਿਜਲੀ ਦੇਤੀ ਜਾਂ ਹੋਰ ਕੁਛ ਕਰਤਾ, ਲੇਕਿਨ ਨੌਕਰੀਆਂ ਦਾ ਪ੍ਰਬੰਧ ਕਿੱਥੇ ਕਰ ਰਹੇ ਹੋ? ਅਸੀਂ ਘਰ ਘਰ ਨੌਕਰੀ ਦਾ ਇੱਕ ਪ੍ਰੋਗਰਾਮ ਦਿੱਤਾ ਹੋਇਆ ਰੁਜ਼ਗਾਰ, ਔਰ ਇੱਥੇ ਇਹ 2 ਲੱਖ ਦੀ ਗੱਲ ਕਰਤਾ, ਮੈਂ ਤਾਂ 11 ਲੱਖ ਦੇ ਚੁੱਕਿਆ ਨੌਕਰੀਆਂ ਪੰਜਾਬ ਦੇ ਵਿੱਚ। ਔਰ ਇਹ ਸੋਚ ਨਹੀਂ, ਤੁਹਾਨੂੰ ਲਿਆਉਣੀ ਪਊ। ਅਗਰ ਆਪਾਂ ਨੂੰ ਇਕਨੋਮਿਕ ਡਿਵੈਲਪਮੈਂਟ ਕਰਨੀ ਤਾਂ ਇੰਡਸਟਰੀ ਨੂੰ ਵਧਾਉਣਾ ਪਊ, ਕਮਰਸ ਨੂੰ ਵਧਾਉਣਾ ਪਊ। ਅੱਜ ਇੰਡਸਟਰੀ ਔਰ ਕਮਰਸ ਨੂੰ ਰੁਪਈਆ ਜਿਹੜੇ ਅਸੀਂ ਦਿੱਤੇ ਨੇ ਬਿਜਲੀ, 4 ਰੁਪਏ ਤੋਂ ਲੈ ਕੇ 6 ਰੁਪਏ ਯੂਨਿਟ ਦਿੱਤੀ ਹੋਈ ਹੈ। ਮੇਰੀ ਦੇਸ਼ ਹੈ ਇੱਕ ਅਜਿਹੇ ਦੌਰ ਦੇ ਵਿੱਚੋਂ ਗੁਜ਼ਰਿਆ ਹੈ ਕਈ ਸਮੱਸਿਆਵਾਂ ਨੇ, ਔਰ ਉਹਨੂੰ ਸਾਹਮਣਾ ਕਰਨ ਲਈ ਇੱਕ ਤਾਂ ਸੈਂਟਰ ਦੀ ਸਰਕਾਰ ਹੁੰਦੀ ਹੈ, ਇੱਕ ਸੂਬਿਆਂ ਦੀ ਸਰਕਾਰਾਂ ਹੁੰਦੀਆਂ ਹਨ। ਰਲ ਕੇ ਅਸੀਂ ਇਹਨਾਂ ਚੀਜ਼ਾਂ ਦਾ ਸਾਹਮਣਾ ਕਰਨਾ। ਹੁਣ ਆਹ ਗੱਲਾਂ ਜਿਹੜੀਆਂ ਆਪਾਂ ਸੁਣ ਰਹੇ, ਮੈਂ ਜਦ ਤੋਂ ਉਹਨੇ ਆਇਆ ਦਿੱਲੀ 'ਚ ਔਰ ਅਖਬਾਰਾਂ 'ਚ ਆਉਂਦੇ ਗਏ ਹੈ ਕਿ ਸਾਡਾ ਇੱਥੇ ਟਾਕਰਾ ਇਹਨਾਂ ਦੇ ਨਾਲ ਹੈ, ਆਮ ਆਦਮੀ ਪਾਰਟੀ ਵਾਲਿਆਂ ਨਾਲ। ਇਹ ਮੈਂ ਸੁਣਦਾ ਆ ਰਿਹਾ ਸੀ ਜਦੋਂ ਸਾਡੀ ਚੋਣ ਚੱਲ ਰਹੀ ਸੀ, ਬੜੀ ਖਬਰ ਬਣ ਗਈ ਸੀ ਪੰਜਾਬ 'ਚ ਕਿ ਆਮ ਆਦਮੀ ਦੀ ਜਿੱਤ, ਆਮ ਆਦਮੀ ਦੀ ਜਿੱਤ। ਔਰ ਜਦੋਂ ਚੋਣਾਂ ਦਾ ਨਤੀਜਾ ਨਿਕਲਿਆ ਤਾਂ ਫਿਰ 117 ਵਿੱਚੋਂ ਸਿਰਫ OBC ਪਦ ਰਹਿ ਗਏ, ਔਰ ਜਿਹੜੇ ਅਕਾਲੀ ਉਹਨਾਂ ਦੇ ਦੂਜੇ ਤੀਜੀ ਪਾਰਟੀ ਸੀ ਉਹਨਾਂ ਤੋਂ ਵੀ ਥੱਲੇ। ਅਸੀਂ ਸੀਟਾਂ ਲੈ ਕੇ ਅਸੀਂ ਆਏ ਕਿਉਂਕਿ ਲੋਕਾਂ ਨੂੰ ਵਿਸ਼ਵਾਸ ਸੀ ਕਿ ਜੋ ਪ੍ਰੋਗਰਾਮ ਅਸੀਂ ਦਿੱਤਾ ਉਸ ਨੇ ਚੜਾਵਾਂਗੇ, ਔਰ ਉਹੀ ਕੰਮ ਅੱਜ ਚੱਲ ਰਿਹਾ ਸਰ। ਇਹੀ ਇੱਥੇ ਅੱਜ ਇਹ ਕਹਿਣਾ ਕਿ ਮੈਂ ਪਾਣੀ ਮੁਫ਼ਤ ਦੇਤਾ, ਪੰਜਾਬ ਤਾਂ ਸਦਾ ਹੀ ਭਲਿਆ ਪਾਣੀ ਮੁਫ਼ਤ ਸੀ। ਜਾਂ ਕਹਿਣਾ ਕਿ ਮੈਂ ਨਵੇਂ ਸਕੂਲ ਦੇ ਦਿੱਤੇ, ਮੇਰੇ 5,500 ਸਕੂਲ ਮੈਂ ਸਮਾਰਟ ਸਕੂਲ ਬਣਾਏ ਨੇ ਪੰਜਾਬ 'ਚ 13,000 ਵਿੱਚੋਂ, ਔਰ 2 ਸਾਲਾਂ ਦੇ ਵਿੱਚ ਅਸੀਂ ਪੂਰੇ 13,000 ਅਸੀਂ ਪੂਰੇ ਸਮਾਰਟ ਸਕੂਲ ਸਾਡੇ ਬਣ ਜਾਣੇ। ਮਹਿਲਾ ਕਲੀਨਿਕ ਬਣ ਗਏ, ਮੇਰੇ ਵੈਲਨੈਸ ਸੈਂਟਰ ਤਕਰੀਬਨ ਜਿੰਨੇ ਅਸੀਂ ਬਣਾਉਣਾ ਚਾਹੁੰਦੇ ਸੀ 70% ਕੰਪਲੀਟ ਹੋ ਗਏ, ਬਾਕੀ ਅਸੀਂ ਅਗਲੇ ਸਾਲ ਤੱਕ ਕੰਪਲੀਟ ਕਰ ਦੇਣਾ। ਇਹ ਚੀਜ਼ਾਂ ਤਾਂ ਸਰਕਾਰਾਂ ਦਾ ਕੰਮ ਹੁੰਦਾ, ਸਾਡਾ ਫਰਜ਼ ਬਣਦਾ, ਨਹੀਂ ਤਾਂ ਜਿਹੜੇ ਲੋਕ ਭੇਜਦੇ ਨੇ ਸਾਨੂੰ ਸੇਤਿਆਂ ਨੂੰ ਭੇਜਣਗੇ, ਫਿਰ ਇਹਨਾਂ ਦੀ ਡਿਊਟੀ ਉਹ ਬਣਦੀ ਹੈ ਆਪਣੇ ਸੂਬੇ ਦੀ ਔਰ ਆਪਣੇ ਮੁਹੱਲੇ ਆਪਣੇ ਇਲਾਕੇ ਦੀ ਮਦਦ ਕਰਨ ਲਈ। ਔਰ ਇਹੀ ਅਸੀਂ ਇਹ ਸਾਰਿਆਂ ਦਾ ਕੰਮ ਹੈ, ਇਹ ਸਿਰਫ ਮੇਰੇ ਸੂਬੇ ਦੇ ਵਿੱਚ ਨਹੀਂ, ਇਹੀ ਹੋ ਰਿਹਾ ਛੱਤੀਸਗੜ੍ਹ ਜਿੱਥੇ ਕਾਂਗਰਸ ਗਵਰਨਮੈਂਟ ਹੈ, ਇੱਥੇ ਇਹੀ ਹੋ ਰਿਹਾ ਮੱਧ ਪ੍ਰਦੇਸ਼ 'ਚ, ਇਹੀ ਹੋ ਰਿਹਾ ਜਿੱਥੇ ਵੀ ਕਾਂਗਰਸ ਗਵਰਨਮੈਂਟਸ ਨੇ ਇਹ ਪ੍ਰੋਗਰਾਮ ਸਾਨੂੰ ਦਿੱਤਾ ਹੋਇਆ ਸਾਡੇ ਸੋਨੀਆ ਜੀ ਨੇ, ਉਹ ਅਸੀਂ ਅੱਜ ਅੱਗੇ ਵਧਾ ਰਹੇ ਹਾਂ ਇਸ ਕੰਮ ਨੂੰ। ਤੋ ਇਹ ਮਸਲੇ ਬਹੁਤ ਹੁੰਦੇ ਨੇ ਸਾਡੇ ਸਾਹਮਣੇ, ਲੇਕਿਨ ਆਪਾਂ ਨੂੰ ਵੱਡੀ ਤਸਵੀਰ ਦੇਖਣੀ ਪਊ ਕਿ ਵੱਡੀ ਤਸਵੀਰ ਹੈ। ਆਹ ਤਸਵੀਰ ਨਹੀਂ ਕਿ ਜਿਹੜਾ ਦੇਸ਼ ਸਾਡੇ ਬਜ਼ੁਰਗਾਂ ਨੇ ਆਪਣੀ ਕੁਰਬਾਨੀ ਕਰਕੇ, ਪੰਡਿਤ ਜਵਾਹਰ ਲਾਲ ਨਹਿਰੂ, ਮੋਤੀ ਲਾਲ ਨਹਿਰੂ, ਉਹਨਾਂ ਤੋਂ ਪਹਿਲਾਂ ਇੰਦਰਾ ਜੀ, ਰਾਜੀਵ ਜੀ, ਉਹਨਾਂ ਨੇ ਇੱਕ ਦੇਸ਼ ਬਣਾਇਆ ਸੀ, ਇੱਕ ਭਵਿੱਖ ਦੇਖਿਆ ਸੀ, ਇੱਕ ਸੋਚ ਸੀ ਉਹਨਾਂ ਦੀ ਕਿ ਇਸ ਦੇਸ਼ ਦੇ ਵਿੱਚ ਆਪਾਂ ਕੀ ਚਾਹੁੰਦੇ ਹਾਂ ਆਪਣੇ ਹਿੰਦੁਸਤਾਨ ਦੀ, ਕੋਈ ਆਬਾਦੀ ਵੱਧ ਰਹੀ ਹੈ, ਉਹ ਚੀਜ਼ਾਂ ਨੂੰ ਆਪਾਂ ਨੂੰ ਬੰਦ ਰੱਖਣਾ ਪਊਗਾ। ਆਹ ਛੋਟੀ ਜਿਹੀ ਸੋਚ ਵਾਲੇ ਲੋਕ ਸਿਰਫ ਪਾਣੀ ਦੇਤਾ ਜਾਂ ਬਿਜਲੀ ਦੇਤੀ ਜਾਂ
ਹੋਰ ਕੁਝ ਕਰਤਾ, ਲੇਕਿਨ ਨੌਕਰੀਆਂ ਦਾ ਪ੍ਰਬੰਧ ਕਿੱਥੇ ਕਰ ਰਹੇ ਹੋ? ਹੁਣ ਮੈਂ ਤੁਹਾਨੂੰ ਇੱਕ ਮਿਸਾਲ ਦੱਸ, ਅਸੀਂ ਘਰ ਘਰ ਨੌਕਰੀ ਦਾ ਇੱਕ ਪ੍ਰੋਗਰਾਮ ਦਿੱਤਾ ਹੋਇਆ ਰੋਜ਼ਗਾਰ, ਔਰ ਇੱਥੇ ਇਹ 2 ਲੱਖ ਦੀ ਗੱਲ ਕਰਤਾ, ਮੈਂ ਤਾਂ 11 ਲੱਖ ਦੇ ਚੁੱਕਿਆ ਨੌਕਰੀਆਂ ਪੰਜਾਬ ਦੇ ਵਿੱਚ ਇਹ 3 ਸਾਲਾਂ ਦੇ ਵਿੱਚ। ਔਰ ਇਹ ਸੋਚ ਨਹੀਂ ਤੁਹਾਨੂੰ ਲਿਆਉਣੀ ਪਊ, ਅਗਰ ਆਪਾਂ ਨੂੰ ਇਕਨੋਮਿਕ ਡਿਵੈਲਪਮੈਂਟ ਕਰਨੀ ਹੈ ਤਾਂ ਇੰਡਸਟਰੀ ਨੂੰ ਵਧਾਉਣਾ ਪਊ, ਕਮਰਸ ਨੂੰ ਵਧਾਉਣਾ ਪਊ। ਹੁਣ ਉਹਨੇ ਬੜੀ ਹੈਰਾਨੀ ਦੀ ਗੱਲ ਹੈ ਜਿਸ ਤਰੀਕੇ ਨਾਲ ਕਹਿੰਦੇ ਮੁਫ਼ਤੀ ਬਿਜਲੀ, ਤੁਹਾਨੂੰ ਪਤਾ ਮੁਫ਼ਤੀ ਬਿਜਲੀ ਕੈਸੇ ਇਹਨੇ ਕੀਤੀ ਹੈ? ਇਹਨੇ 3200 ਕਰੋੜ ਰੁਪਏ ਦੀ ਮੁਫ਼ਤੀ ਬਿਜਲੀ ਕਹਿਤੀ ਕਿ ਮੈਂ ਮੁਫ਼ਤੀ ਬਿਜਲੀ ਕੱਟਤੀ ਹੈ, ਲੇਕਿਨ ਉਹਦਾ ਭਾਰ ਕਿੱਥੇ ਪਿਆ? ਕਾਮਰਸ ਦੇ ਉੱਪਰ, ਦੁਕਾਨਦਾਰਾਂ ਦੇ ਉੱਪਰ, ਇੰਡਸਟਰੀ ਦੇ ਉੱਪਰ। ਮੇਰਾ ਅੱਜ ਇੰਡਸਟਰੀ ਔਰ ਕਾਮਰਸ ਨੂੰ ਰੁਪਈਆ ਜਿਹੜੇ ਅਸੀਂ ਦਿੱਤੇ ਨੇ ਬਿਜਲੀ, 4 ਰੁਪਏ ਤੋਂ ਲੈ ਕੇ 6 ਰੁਪਏ ਯੂਨਿਟ ਦਿੱਤੀ ਹੋਈ ਹੈ ਮੇਰੀ, ਔਰ ਇੱਥੇ ਕਾਮਰਸ ਦੀ ਬਿਜਲੀ 10 ਰੁਪਏ ਔਰ ਇੰਡਸਟਰੀ ਨੂੰ 9 ਰੁਪਏ, ਤਾਂ ਇਹਨੇ ਕ੍ਰੋਸ ਸਬਸਿਡੀ ਕਰਕੇ ਇਹ ਕਰ ਦਿੱਤੀ ਇਹ ਦਿਖਾਉਣ ਵਾਸਤੇ। ਔਰ ਸਾਰੇ ਲੋਕ ਕਹਿੰਦੇ ਨੇ ਬੜੀ ਇੱਥੇ ਤਰੱਕੀ ਕਰਤੀ, ਲੇਕਿਨ ਇਹ ਵੀ ਭੁੱਲੇ ਕਿ ਅਗਰ ਕਾਮਰਸ ਨਹੀਂ ਚੱਲੂਗਾ, ਅਗਰ ਮਹਿੰਗਾਈ ਆਊਗੀ ਕਾਮਰਸ ਦੇ ਵਿੱਚ, ਦੁਕਾਨਾਂ ਦੇ ਵਿੱਚ, ਦੁਕਾਨ ਦਾ ਜਿਹੜਾ ਤੁਹਾਡੀ ਸਮਾਨ ਵਿਕਦਾ ਹੈ, ਜਾਂ ਇੰਡਸਟਰੀ ਨਹੀਂ ਲੱਗੂਗੀ, ਤਾਂ ਫਿਰ ਆਰਥਿਕਤਾ ਕਿੱਥੋਂ ਆਊਗੀ ਸਾਡੇ ਸੂਬੇ ਦੇ ਵਿੱਚ? ਨੌਕਰੀਆਂ ਦੇ ਪ੍ਰਬੰਧ ਕਿੱਥੇ ਹੋਣਗੇ ਨੌਕਰੀਆਂ ਦੇ ਇਸ ਸੂਬੇ ਦੇ ਵਿੱਚ? ਸਾਡਾ ਇੱਕ ਗੋਬਿੰਦਗੜ੍ਹ ਹੈ, ਪਤਾ ਨਹੀਂ ਤੁਹਾਡੇ ਵਿੱਚੋਂ ਗੋਬਿੰਦਗੜ੍ਹ ਕੋਈ ਗਏ ਹੈ? ਗਏ ਗੋਬਿੰਦਗੜ੍ਹ ਸਾਡਾ ਇੱਕ ਲੋਹੇ ਬਣਾਉਣ ਦੇ ਕਾਰਖਾਨਾ ਹੈ, ਇੰਡਸਟਰੀ ਨੂੰ ਸਟੀਲ ਸਿਟੀ ਕਹਿੰਦੇ ਹਨ। ਉਸ ਨੂੰ ਉੱਥੇ ਸਾਡੇ 400 ਯੂਨਿਟ ਸੀ, ਔਰ ਸਾਡੇ ਆਉਣ ਤੋਂ ਪਹਿਲਾਂ ਸਿਰਫ 17 ਰਹਿ ਗਏ, ਬਾਕੀ ਬੰਦ ਹੋ ਗਏ, ਬਿਜਲੀ ਬਹੁਤ ਮਹਿੰਗੀ ਸੀ। ਮੈਨੇ ਆ ਕੇ 5 ਰੁਪਏ ਯੂਨਿਟ ਕਰਤਾ ਔਰ ਅੱਜ 400 ਦੇ 400 ਚਾਲੂ ਹੋ ਗਏ। ਹੁਣ ਇਹ ਦੇਖਣ ਵਾਲੀ ਗੱਲ ਹੈ ਕਿ ਆਰਥਿਕਤਾ ਨੂੰ ਵੀ ਮਜ਼ਬੂਤੀ ਔਰ ਨੌਕਰੀਆਂ ਦੇ ਸਾਥ ਇਹ ਸੋਚਣੀਆਂ ਚਾਹੀਦੀਆਂ ਨੇ ਸਾਨੂੰ। ਤਾਂ ਇਹ ਸਮਝੇ ਕਹਿਣਾ ਇਹ 2-3 ਚੀਜ਼ਾਂ ਇਹਨਾਂ ਨੇ ਕਰ ਦਿੱਤੀਆਂ, ਇਹਦੇ ਨਾਲ ਬੜੇ ਲੋਕ ਖੁਸ਼ ਨੇ, ਇਸ ਤਰ੍ਹਾਂ ਹੋਣ ਗਈ। ਅਗਰ ਕੋਈ ਨੇੜੇ ਕੋਈ ਦੁਕਾਨ ਇੱਥੇ ਕੋਈ ਮਹਿਲਾ ਲੈਣੇ ਕਹਿ, ਅੱਛੀ ਗੱਲ ਹੈ ਤੁਹਾਡੇ ਵਾਸਤੇ। ਲੇਕਿਨ ਇਹ ਗੱਲ ਜਿਹੜੀ ਮਹਿਲਾ ਕਲੀਨਿਕਸ ਨੇ, ਇਹਦੇ ਨਾਲ ਆਰਥਿਕਤਾ ਦਿੱਲੀ ਨੂੰ ਨਹੀਂ ਮਿਲੀ, ਸਹੂਲੀਅਤ ਥੋੜ੍ਹੀ ਬਹੁਤੀ ਹੈ। ਔਰ ਆਪਾਂ ਨੂੰ ਚਾਹੀਦਾ ਹੈ ਦਿੱਲੀ ਵਾਸਤੇ ਕਾਮਰਸ ਵਧਾਉਣੀ, ਇੰਡਸਟਰੀ ਵਧਾਉਣੀ, ਜਿਹਦੇ ਵਿੱਚ ਹੁਣ ਤੁਹਾਡੀ ਆਬਾਦੀ 2 ਕਰੋੜ ਹੈ, ਮੇਰੀ ਆਬਾਦੀ 3 ਕਰੋੜ ਹੈ, ਬਰਾਬਰ ਜਾ ਰਹੇ ਹੋ। ਜਿਸ ਤਰੀਕੇ ਨਾਲ ਤੇਜ਼ੀ ਨਾਲ ਆਬਾਦੀ ਦਿੱਲੀ ਦੀ ਵੱਧ ਰਹੀ ਹੈ, ਕੁਝ ਸਾਲਾਂ ਵਿੱਚ ਤੁਸੀਂ ਵੀ 3 ਕਰੋੜ ਹੋ ਜਾਣ, ਤਾਂ ਬੱਚੇ ਕਿੱਥੇ ਜਾਣਗੇ ਸਰ ਨੌਕਰੀਆਂ ਵਾਸਤੇ? ਇਹ ਤੁਹਾਨੂੰ ਸਾਧਨ ਬਣਾਉਣੇ ਪੈਣਗੇ। ਔਰ ਉਸ ਵਾਸਤੇ ਇੱਕ ਹਕੂਮਤ ਜੋ ਹਿੰਦੁਸਤਾਨ ਦਾ ਪ੍ਰੋਗਰਾਮ ਬਣਾਉਂਦੀ ਹੈ ਸਿਰਫ ਦਿੱਲੀ ਵਾਸਤੇ।